ਹਾਉ ਸਰਦੀ ਆ ਦੁਨੀਆ ਯਾਰਾਂ ਦੀ ਚੜ ਤੋਂ ਰੁਕਿਆ ਨਾ ਰੁਕਦਾ ਏ ਵਹਿਮ ਕਰ ਦੋ ਮੈਂ ਖਤਾ ਬਣੇ ਦਬਾਉਣੇ ਵਾਲੀ ਗੱਲ ਛੱਡ ਦੋ ਰੱਖ ਦਿੰਦਾ ਪੱਟ ਕੇ ਗੱਬਰ ਚੜ ਤੋਂ ਗਲ ਤੋਂ ਪਲਾਈਟ ਬੋਲੀ ਕਰਦੇ ਆ ਰਾਈਟ ਕੰਮ ਜਿਨੇ ਕੀਤੇ ਹੁਣ ਤਾਂ ਹੀ ਪੀਕ ਬਿਨਾਂ ਗੱਲੋਂ ਆ ਕੇ ਜੇ ਕੋ ਟੱਪਦਾ ਏ ਲੀਕ ਫੇਰ ਆਪਣੇ ਤਰੀਕੇ ਨਾਲ ਕਰਦੀ ਏ ਠੀਕ ਵੇਲੋ ਖੁੱਲੀਆਂ ਖੜਾਕਾਂ ਢੇਲੀ ਲਾਉਂਦੇ ਡੰਡ ਨੀ ਨੱਕ ਭਰ ਕੇ ਰੱਖਿਆ ਸੰਦ ਨੀ ਚਿੱਟੇ ਦਿਨ ਚੋਬਰ ਚੜਾਉਂਦੇ